पंजाब दी टीवी प्रोग्राम देख रहे सारे दर्शकों सोढ़ी नागरा वालों प्यार भरी सत श्री अकाल। और अज तुसी हैरान होवोगे कि सोढ़ी नागरा दे नाल किहड़ी शख्सियत जिहड़ी हो बैठी आ, जाण पहचान दे कोई मुमताज नहीं। वक्खो वक्खरे रेडियो प्रोग्राम टैलीविजनां ते तुसी एडवरटाइजमेंट देखदे आ। प्लैनेट फाइनैशियल दे करता धरता गौरव कुमार होना कोल जिहड़ा असीं पहुंचे आ। गौरव जी, सब तो पहलां तुहाडा रौनक पंजाब दी महफल दे विच जी आ, वेलकम, प्यार भरी सति श्री अकाल। सति श्री अकाल सोढ़ी साहब, पहलां तुहाडा बहुत बहुत शुक्रिया आउण दा साडे इत्थे दफ्तर दा। और सब तो पहलां गल करांगे, लंबे समय तो वह मैनूं दिन चेते आ जदों प्लैनेट फाइनैशियल इंक दी आपां काम दी स्टार्टिंग कीती सी, अपनी मुलाकात होई सी, उस दिन तो लैके पहलां अज तक दा सफर दी थोड़ी जी गल करांगे। सोढ़ी साहब, सब तो पहलां मैं तय दिलों बड़ा सारिया का दिलों शुक्र गुजार है जिन्हें करके कि मैं बैठा इतने जी। और मैं को चीज़ कहनी चाहूँगा कि तुसी मीडिया वाल ने, रेडियो टीवी वाल ने मेरी जिस तरह दिलों सपोर्ट की है जी। और उस तो बाद जो मेरे क्लाइंट्स है और उन्होंने मेरा दिल लग के मतलब एक मेरे ट्रस्ट करके ट्रस्ट करके कह लो कि मेरे नाल जुड़े हैं जो रब की दया नाल, उन्होंने सारिया करके गौरव कुमार है या प्लैनेट फाइनैंशियल हैगी है कि असी अपना कारोबार जो तोरिया। और खास तौर पर गल करांगे मीडिया का काम आ होका देना, साडा काम आ कस्टमर जो क्लाइंट थोड़ी डोर तक लैके आना, उस तो बाद तुहाडे ते तुहाडे स्टाफ ते डिपेंड आ सर्विस किस तरह देनी। और सर्विस दे विच वी जो क्लाइंट आउंदे आ तरह तरह के उह सवाल करदे आ जिन्हां दा एक्सपीरियंस नहीं हुंदा ट्रकिंग दे विच, नवां काम स्टार्ट करना हुंदा, और की कहना चाहुंदे साडे जिन्ने वी लिसनर। देखो सोढ़ी साहब, मैं एक चीज़ कहनी चाहना है कि अपनी मेहनत करो, सही ढंग नाल करो और प्रॉपरली गाइड करी जाओ, उस तो वधिया गल नहीं जी। देखो मीडिया हैगा क्योंकि जो भी तुसी कोई काम शुरू करते हो किसी नूं मार्केट च पता नहीं हुंदा कि काम हो रहा या की नहीं हो रहा है जी। ते एक मीडिया के जरिए असी उन्होंने संदेश पहुँचाईदा, मैसेज पहुँचता है, तो उस तो बाद जिहड़ा है कि जिस तरह असी काम शुरू करीदा अज दी, मैं एक चीज़ का बड़ा प्राउडली कहना है और रब तो रब का बड़ा शुक्र गुजार कहना है कि जिहड़े बंदे भी साडे नाल जुड़े अज तक हुण परमानेंट जुड़े है जी। और उन्होंने सानू अगे तो अगे साडा काम वधाउण की कोशिश की है। असीं ट्रक लोन तो शुरू किया जदों कंपनी शुरू हुई है, तो अज की डेट असीं ट्रक लोन, मशीनरी लोन, इक्विपमेंट लोन, कंस्ट्रक्शन मशीनरीज, फिर तुसीं लगा लो कि इंडस्ट्रियल मशीनरी, CNC मशीन, फूड ट्रक, यू नेम द मशीनरी ऑन द अर्थ, असीं सारियां फाइनैंसिंग एंड लीजिंग करते हैं। और खास तौर पर किस तरह तुसीं लीजिंग दी फाइनैंसिंग दी गल कीती है, और जदों तुहाडे कोल प्रॉपर पेपर वर्क आ जांदा किन्ना क समां फिर जिहड़ा उह लग जांदा? देखो सोढ़ी साहब, जे तां बंदा सानूं प्रॉपरली पेपर वर्क दे जांदा इक वार आ के जी, इक झटके जी, डेफिनेटली असं उस दिन ही 2 घंटे के अप्रूवल लै भी देती है। हूँ जिस तरह भी कई हूँ क्लाइंट्स बेचारे मतलब उन्होंने को एकदम इकट्ठे नहीं होंगे, पेपर हौली हौली आते हैं, तो उस तरह करके फिर उन्ना टाइम लग जाता है जी। और खास तौर पर जो देखिए जिस तरह आप पहला भी गल की आ, रातों रात जो एड्डा व्डा नाम बना मेहनत आई ने तुहाडी, तुहाडे हरेक काम के मैं गल करता हूँ, चाहे साडा मीडिया ला लो, हरेक काम के कंपीटिशन आ, हैल्थी कंपीटिशन होना चाहिए, पर तुहाडा इहदे पिछे की राज आ जिहड़ा जी तुसीं इन्ने क्लाइंट जिहड़े इन्ने कस्टमर बना लैने? और ऑफिस नूं लैके गल करां, बहुत वधिया ऑफिस आ डेयरी दे उपर, आपां टॉरब्रम दी गल करिए, तुहाडी अपनी इह खुद दे यूनिट आ, और की कहना चाहुंदे? सोढ़ी साहब देखो, गल इस तरह है, साडी कोई औकात नहीं है, साडी औकात अपने क्लाइंट्स नाल है। जे क्लाइंट साडा खुश है तां आपे सारा कुछ ठीक है। ये क्लाइंट नूं असीं गलत, देखो मैं भी एक ह्यूमन बीइंग हाँ, मैं भी इंसान हाँ, गलतियां मेरे तो भी हो सकती हैं जी। जे कि भी मेरे तो कोई हुई है मेरे नाल आके जरूर गल कर सकते हैं, तो मैं जे गलत है तो आई फील सॉरी, तो शायद उन्होंने आप अगे ठीक भी कर सकते हैं। बाकी दूजी गल ये है कि देखो स्टाफ जिहड़ा है मेरा, जिवें जिवें कंपनी तुरी सी उवें उवें मेरे नाल मेरा स्टाफ की मेरी टीम है जी। और इन्हां करके साडा ग्रुप है, मतलब साडी टीम वर्क कह लो कि असीं सारे इकट्ठे होके यह काम करते हैं जी। तो जिन्हों तो जिहड़ी टीम हैगी मेरी हर वेले सर्विसिज देण नूं बैठी हैगी है जी। जिवें कोविड जदों शुरू होया गया फरवरी मार्च दे विच, एकदम घबराहट हुई सी, सानूं भी बड़ा फीयर होया सीगा, ते असीं एकदम डिसाइड कीता कि सारे असीं घरां नूं चल के काम करदे, दफ्तर असीं बंद करदे हां हले थोड़ी टाइम लई। बट रब दा इन्ना शुक्र होया गया कि असीं 4-5 दिन दे लई छुट्टी भी कीती, 6वें दिन साडा सारा स्टाफ ते असीं सारे वापस आए हां काम ते। असी एक चीज रियलाइज की, ट्रक ड्राइवर्स हो गए, नर्सिज हो गए, डॉक्टर्स हो गए, होर एसेंशियल सर्विसेज वाले जी आके सारा काम ते दोबारा आ सकते, वाई कांट वी।
ਸੋ ਉਸ ਟਾਈਮ ਜੋ ਵੀ ਅਸੀਂ ਕਰ ਸਕਦੇ ਸੀ ਆਪਣੇ ਕਲਾਇੰਟਾਂ ਲਈ, ਜਿਹੜੇ ਸਾਡੇ ਕਈ ਕਲਾਇੰਟ ਵੀ ਨਹੀਂ ਸੀ, ਅਸੀਂ ਉਹਨਾਂ ਲਈ ਵੀ ਕੀਤਾ ਜੋ ਵੀ ਕਰ ਸਕਦੇ ਸੀ, ਵੀ ਡਿਡ ਅਵਰ ਬੈਸਟ। ਸੋ ਮੇਰਾ ਮਕਸਦ ਇਹ ਸਾਰਾ ਕੁਛ ਗੱਲ ਕਰਨ ਦਾ ਬਣਦਾ ਹੈਗਾ ਕਿ ਟੀਮ ਵਰਕ ਜਿਹੜੀ ਹੈਗੀ ਉਹ ਸਭ ਤੋਂ ਵੱਡੀ ਚੀਜ਼ ਹੈ। ਇਕੱਲੇ ਤੁਸੀਂ ਕੁਛ ਨਹੀਂ ਕਰ ਸਕਦੇ। ਮੇਰੇ ਨਾਲ ਦੇਖੋ ਮੇਰਾ ਸਟਾਫ ਜੁੜਿਆ, ਸਟਾਫ ਨਾਲ ਕਲਾਇੰਟ ਸਾਡੇ ਨਾਲ ਹੋਰ ਜੁੜੇ ਜਿਹਨਾਂ ਨਾਲ ਸਾਡਾ ਬਿਜ਼ਨਸ ਅਸੀਂ ਪ੍ਰਮੋਟ ਕੀਤਾ ਹੈਗਾ। ਹੁਣ ਉਹੀ ਚੇਨ ਨੂੰ ਅਸੀਂ ਅਗਲੇ ਲੈਵਲ ਤੱਕ ਲੈ ਕੇ ਜਾਣੇ ਚਾਹੁੰਦੇ ਹਾਂ, ਆਪਣੇ ਵੱਲੋਂ ਜੋ ਵੀ ਬੈਸਟ ਪੋਸੀਬਲ ਆਪਣੇ ਕਲਾਇੰਟਾਂ ਦੀ ਕਰ ਸਕੀਏ ਜੀ। ਜਿੱਥੇ ਆਪਾਂ ਟਰੈਕਿੰਗ ਨੂੰ ਲੈ ਕੇ, ਮਸ਼ੀਨਰੀ ਨੂੰ ਲੈ ਕੇ, ਲੋਨ ਨੂੰ ਲੈ ਕੇ ਗੱਲ ਕੀਤੀ ਆ, ਅਤੇ ਹੁਣ ਨਾਲ ਹੀ ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਦੱਸਿਆ ਕਿ ਮੌਰਗੇਜ ਦੀਆਂ ਜਿਹਦੀ ਜ਼ਰੂਰਤ ਵੀ ਸੀਗੀ ਕਿਉਂਕਿ ਮਿਲਦਾ ਗਿਲਦਾ ਕੰਮ ਆ, ਮੌਰਗੇਜ ਦੀਆਂ ਵੀ ਹੁਣ ਜਿਹੜੀਆਂ ਸੇਵਾਵਾਂ ਕਿਸੇ ਦਾ ਕੰਮ ਜਦੋਂ ਅੜ ਗਿਆ ਅਤੇ ਫਿਰ ਉਹਨਾਂ ਨੂੰ ਜਿਹੜਾ ਜੀ 647-4097701 ਜਿਹੜਾ ਘੁਮਾਉਣਾ ਪਵੇਗਾ। ਦੇਖ ਲਓ ਗੌਰਵ ਜੀ, ਮੈਂ ਕਿਤੇ ਪੜਿਆ ਨਹੀਂ ਨੰਬਰ ਸੋਢੀ ਸਾਹਿਬ। ਹਾਂਜੀ, ਇਹ ਤੁਹਾਡੀ ਮੈਮਰੀ ਹੈ ਜੀ ਸ਼ਾਰਪਨੈਸ, ਕਿਉਂਕਿ ਜਦੋਂ ਕੋਈ ਮੰਗਦਾ ਵੀ ਹੈ, ਜੇ ਕੋਈ ਨੰਬਰ ਮੰਗੇ ਮੇਰੇ, ਤਕਰੀਬਨ 90% ਨੰਬਰ ਮੇਰੇ ਦਿਮਾਗ ਦੇ ਵਿੱਚ ਹੀ, ਦਿਲ ਦੇ ਵਿੱਚ ਹੀ ਫਿੱਟ ਆ ਵੀ ਮੈਂ ਰਾਈਟ ਵੇ ਪੜ੍ਹ ਕੇ ਵੀ ਨਹੀਂ ਕਦੀ ਮੈਂ ਬੋਲਿਆ। ਮੈਨੂੰ ਵੀ ਸੋਢੀ ਸਾਹਿਬ ਨਹੀਂ ਭੁੱਲਦਾ, ਜਦੋਂ ਤੁਹਾਡੇ ਦਫ਼ਤਰ ਆਇਆ ਸੀਗਾ, ਜਦੋਂ ਕੰਮ ਸ਼ੁਰੂ ਕਰ ਰਿਹਾ ਸੀਗਾ ਐਡ ਦੇ ਲਈ ਜੀ, ਤੇ ਆਪਣੀ ਬੜੀ ਵਧੀਆ ਉਦੋਂ ਗੱਲਬਾਤ ਹੋਈ ਸੀ, ਤੁਸੀਂ ਮੈਨੂੰ ਉਦੋਂ ਯੋਗਦਾਨ ਦਿੱਤਾ ਹੈਗਾ ਜੀ। ਆਈ ਐਮ ਥੈਂਕਫੁਲ ਟੂ ਯੂ ਆਲਸੋ ਸੋਢੀ ਸਾਹਿਬ। ਔਰ ਖਾਸ ਤੌਰ ਤੇ ਮੌਰਗੇਜ ਨੂੰ ਲੈ ਕੇ ਆਪਾਂ ਗੱਲ ਕਰਾਂਗੇ। ਮੌਰਗੇਜ ਸੋਢੀ ਸਾਹਿਬ ਇੰਝ ਹੈਗਾ ਕਿ ਜੇ ਕਿਸੇ ਨੂੰ ਵੀ ਕੋਈ ਪ੍ਰਾਈਵੇਟ ਫੰਡਸ ਚਾਹੀਦੇ ਹੈਗੇ ਆ, ਐਮਰਜੈਂਸੀ ਲਈ ਕੋਈ ਲੋੜ ਪੈ ਗਈ ਹੈ, ਜਾਂ ਕਿਸੇ ਦੀ ਕੋਈ ਮੌਰਗੇਜ ਕੋਈ ਪ੍ਰੋਬਲਮ ਆ ਗਈ ਹੈਗੀ ਹੈ, ਕੋਈ ਗਿਰ ਗਈ ਹੈ, ਜਾਂ ਕਿਸੇ ਨੂੰ ਮਤਲਬ ਅੱਜ ਜਿਵੇਂ ਕਲੋਜ਼ਿੰਗ ਹੋਣੀ ਸੀ ਨਹੀਂ ਕਲੋਜ਼ ਹੋ ਸਕੀ ਹੈ, ਮੇਰੇ ਕੋਲ ਆ ਸਕਦੇ ਆ, ਮੈਂ ਜੋ ਵੀ ਬੈਸਟ ਪੋਸੀਬਲ ਉਹਨਾਂ ਨੂੰ ਉਸ ਵੇਲੇ ਗਾਈਡ ਕਰ ਸਕਦਾ ਹਾਂ ਮੈਂ ਕਰਾਂਗਾ। ਅਸੀਂ ਮੌਰਗੇਜਿਸ ਵੀ ਕਰਦੇ ਹਾਂ, ਰੀਫਾਈਨੈਂਸਿੰਗ ਵੀ ਕਰਦੇ ਹੈਗੇ ਹਾਂ, ਨਵੀਂ ਨਿਊ ਪਰਚੇਜਿਸ 'ਤੇ ਵੀ ਅਸੀਂ ਕੰਮ ਕਰਦੇ ਹੈਗੇ ਹਾਂ, ਅਤੇ ਡੈਫੀਨੇਟਲੀ ਸੈਕਿੰਡਸ ਵੀ ਕਰਦੇ ਹਾਂ ਅਸੀਂ। ਔਰ ਖਾਸ ਤੌਰ 'ਤੇ ਜਾਣ ਤੋਂ ਪਹਿਲਾਂ ਆਪਣਾ ਕੈਨੇਡਾ ਦੇ ਵਿੱਚ, ਕੈਨੇਡਾ ਵਾਈਡ ਕੀ ਹੁਣ ਇੰਡੀਆ ਤੱਕ ਵੀ, ਕਿਉਂਕਿ ਇੰਟਰਨੈਟ ਦਾ ਯੁੱਗ ਹੈ, ਯੂਟਿਊਬ 'ਤੇ ਪ੍ਰੋਗਰਾਮ ਜਿਹੜੇ ਦੇਖੇ ਜਾਂਦੇ ਆ, ਫੇਸਬੁੱਕ ਪੇਜ 'ਤੇ, ਟੈਲੀਵਿਜ਼ਨ 'ਤੇ, ਔਰ ਜਿੰਨੇ ਵੀ ਆਪਣੇ ਲਿਸਨਰ ਆ, ਇਕੱਲੇ ਟੋਰਾਂਟੋ ਦੀ ਗੱਲ ਨਹੀਂ, ਕੈਨੇਡਾ ਵਾਈਡ ਵੀ ਜੇ ਕੋਈ ਫਾਈਨੈਂਸ ਦੀ ਗੱਲ ਕਰਾਂ, ਫਾਈਨੈਂਸ਼ੀਅਲ ਨੂੰ ਲੈ ਕੇ, ਮੌਰਗੇਜ ਨੂੰ ਲੈ ਕੇ, ਉਹ ਵੀ ਸੇਵਾਵਾਂ ਲੈ ਸਕਦੇ। ਦੇਖੋ ਜੀ, ਜਿਹੜੀ ਤਾਂ ਮੌਰਗੇਜ ਇੰਡਸਟਰੀ ਹੈ ਉਹ ਅਸੀਂ GTA 'ਚ ਹੀ ਕਰ ਸਕਦੇ ਹਾਂ, ਕਿਉਂਕਿ ਲਾਇਸੈਂਸਿੰਗ GTA ਦਾ, ਅਤੇ ਟਰੱਕ ਲੋਨ, ਮਸ਼ੀਨਰੀ ਲੋਨ, ਇਕਵਿਪਮੈਂਟ ਲੋਨ ਹੈ, ਅਸੀਂ ਉਹ ਆਲ ਓਵਰ ਕੈਨੇਡਾ ਅਸੀਂ ਕਰਦੇ ਹਾਂ ਔਰ ਕਰ ਰਹੇ ਹਾਂ ਜੀ। ਔਰ ਜਾਣ ਤੋਂ ਪਹਿਲਾਂ ਗੌਰਵ ਜੀ, ਜਿੰਨੇ ਵੀ ਆਪਣੇ ਲਿਸਨਰ ਆ, ਤੁਸੀਂ ਆਪਣੇ ਵਿਹਾਵ 'ਤੇ, ਆਪਣੀ ਟੀਮ ਦੇ ਵਿਹਾਵ 'ਤੇ ਇਹ ਕੀ ਕਹਿਣਾ ਚਾਹੁੰਦੇ? ਖਾਸ ਤੌਰ 'ਤੇ ਮੈਂ ਹਮੇਸ਼ਾ ਗੱਲ ਕਰਦਾ ਹੁੰਦਾ, ਕੰਮ ਸਭ ਤੋਂ ਪਹਿਲਾਂ ਕੋਈ ਵੀ ਆ ਚਲਾਉਣਾ ਬਹੁਤ ਔਖਾ, ਜਿਵੇਂ ਹੁਣ ਸਾਡੇ ਟਰੱਕਰ ਵੀਰ ਆ, ਸਭ ਤੋਂ ਪਹਿਲਾਂ ਜਦੋਂ ਫੈਕਟਰੀਆਂ ਤੋਂ ਬਾਅਦ 'ਚ ਇਹ ਹੁੰਦਾ ਕਿ ਟਰੱਕ ਦਾ ਕਦੋਂ ਲਾਇਸੈਂਸ ਮਿਲੇ, ਟਰੱਕ ਆਪਣਾ ਅਸੀਂ ਜਿਹੜਾ ਜੀ ਉਹ ਕਿਸੇ ਨਾਲ ਲਾ ਕੇ ਚਲਾਈਏ, ਕਿਸੇ ਕੰਪਨੀ ਨਾਲ, ਫਿਰ ਉਸ ਤੋਂ ਬਾਅਦ ਦੇ ਵਿੱਚ ਹੁੰਦਾ ਵੀ ਕਿਉਂ ਨਾ ਅਸੀਂ ਆਪਣਾ ਟਰੱਕ ਐਜ ਏ ਓਨਰ ਆਪਰੇਟਰ ਪਾਈਏ। ਦੇਖੋ ਸੋਢੀ ਸਾਹਿਬ, ਮੈਂ ਹਮੇਸ਼ਾ ਇੱਕ ਚੀਜ਼ ਬੜੀ ਕਹਿੰਦਾ ਜੀ, ਮੋਸਟ ਆਫ ਦਾ ਇੰਟਰਵਿਊਜ਼ 'ਚ ਹੁੰਦਾ ਕਿ ਟਰੱਕ ਲੈਣਾ ਬਹੁਤ ਈਜ਼ੀ ਹੈ, ਠੀਕ ਹੈ, ਅਤੇ ਤੁਸੀਂ, ਮੈਂ ਇੱਕੋ ਚੀਜ਼ ਕਹੂੰਗਾ ਕਿ ਤੁਹਾਡੀ ਬਿਲਕੁਲ ਲੈਣਾ ਚਾਹੀਦਾ, ਓਨਰ ਆਪਰੇਟਰ ਬਣਨਾ ਵੀ ਚਾਹੀਦਾ ਹੈਗਾ ਜੀ, ਔਰ ਆਪਣਾ ਕੰਮ ਰੱਬ ਕਰੇ ਐਕਸਪੈਂਡ ਕਰਨਾ ਵੀ ਚਾਹੀਦਾ। ਹੁਣ ਇੱਥੇ ਇਸ ਕੰਟਰੀ ਕੈਨੇਡਾ ਦੇ ਵਿੱਚ ਕੋਈ ਡਾਕਟਰ ਆਉਂਦਾ ਜਾਂ ਇੰਜੀਨੀਅਰ ਆਉਂਦਾ ਜਾਂ ਮਤਲਬ ਘੱਟ ਪੜ੍ਹਿਆ ਲਿਖਿਆ ਆਉਂਦਾ, ਉਹ ਸਾਰੇ ਇੱਥੇ ਪੀਅਰਸਨ ਏਅਰਪੋਰਟ 'ਤੇ ਇੱਕ ਬਰਾਬਰ ਹੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਡੀ ਹੈ, ਤੁਸੀਂ ਕਿਸ ਪਾਸੇ ਨੂੰ ਆਪਣਾ ਲੈ ਕੇ ਚੱਲਦੇ ਹੋ। ਇਹ ਜਿਹੜੀ ਕੰਟਰੀ ਹੈ ਕੈਨੇਡਾ, ਇਜ਼ ਅ ਲੈਂਡ ਆਫ ਓਪਰਚੁਨਿਟੀ, ਹਾਰਡ ਵਰਕ ਵਾਲੇ ਦੇ ਲਈ ਕੋਈ ਰਸਤਾ ਬੰਦ ਨਹੀਂ ਹੈ ਸੋਢੀ ਸਾਹਿਬ, ਉਹਦੇ ਲਈ ਸਾਰੇ ਰਸਤੇ ਖੁੱਲ੍ਹੇ ਹੈ। ਮਿਹਨਤ ਔਰ ਸਿੰਸੈਰਿਟੀ ਨਾਲ ਕਰੋਗੇ ਤਾਂ ਤੁਹਾਡੇ ਕੋਲ ਕਦੀ ਕੋਈ ਕਮੀ ਨਹੀਂ ਰਹਿੰਦੀ। ਜੀ ਜੀ, ਮੈਂ ਸਿਰਫ ਇੱਕੋ ਚੀਜ਼ ਕਹਿਣੀ ਚਾਹੂੰਗਾ, ਅਸੀਂ ਜਿਵੇਂ ਮੌਰਗੇਜਿਸ ਹੈਗੀਆਂ ਉਹ GTA 'ਚ ਕਰਦੇ ਹਾਂ, ਟਰੱਕ ਲੋਨ ਆਲ ਓਵਰ ਕੈਨੇਡਾ ਕਰਦੇ ਹਾਂ। ਮੈਂ ਨਹੀਂ ਚਾਹੁੰਦਾ ਕਿ ਮੈਂ ਕਿਸੇ ਨੂੰ ਕੰਪੈਲ ਕਰਾਂ ਜਾਂ ਕੁਛ ਕਰਾਂ। ਜਦੋਂ ਵੀ ਮੈਂ ਕਦੀ ਵੀ, ਮੇਰੀ ਇੱਕ ਹੈਬਿਟ ਹੈਗੀ ਹੈ ਕਿ ਜਦੋਂ ਵੀ ਮੈਂ ਕਿਸੇ ਦਾ ਲੋਨ ਕਰਦਾ ਹੈਗਾ ਜੀ, ਮੈਂ ਪਹਿਲਾਂ ਉਸ ਬੰਦੇ ਨੂੰ ਪਹਿਲਾਂ ਪੇਪਰ ਵਰਕ ਐਕਸਪਲੇਨ ਕਰੀਦਾ ਜੀ, ਉਸ ਨੂੰ ਕਹੀਦਾ ਕਿ ਭਾਈ ਆਪਣਾ ਤਸੱਲੀ ਕਰ ਤਾਂ ਸਾਈਨ ਕਰਨੇ ਆ, ਪਹਿਲਾਂ ਤੁਹਾਨੂੰ ਸੈਟਿਸਫੈਕਸ਼ਨ ਹੋਏਗੀ ਤਾਂ ਸਾਈਨ ਕਰ, ਨਹੀਂ ਸੈਟਿਸਫੈਕਸ਼ਨ ਨਾ ਕਰ, ਮੈਨੂੰ ਕੋਈ ਟਰਬਲ ਨਹੀਂ ਜੀ। ਸੋ ਮੇਰਾ ਕੰਮ ਕਰਨ ਦਾ ਤਰੀਕਾ ਇਹ ਹੈਗਾ। ਦੂਜੀ ਗੱਲ ਰਹਿ ਗਈ ਹੈਗੀ ਹੈ ਕਿ ਮੈਂ ਕਹਿੰਦਾ ਜੇ ਕਿਸੇ ਨੂੰ ਵੀ ਕੁਛ, ਕੋਈ ਵੀ ਕੁਐਸਚਨ ਹੈਗਾ ਐਨੀ ਰਿਲੇਟਡ ਟੂ ਦਿਸ ਟਰੱਕ ਲੋਨ, ਮਸ਼ੀਨਰੀ ਲੋਨ, ਇਕਵਿਪਮੈਂਟ ਲੋਨ, ਮੌਰਗੇਜਿਸ ਦੇ ਲਈ, ਮੈਨੂੰ ਕਾਲ ਕਰ ਸਕਦੇ ਹਾਂ 647-4097-01 'ਤੇ, ਅਤੇ ਜੋ ਵੀ ਬੈਸਟ ਪੋਸੀਬਲ ਮੇਰੀ ਐਡਵਾਈਸ ਹੋਏਗੀ ਉਹਨਾਂ ਨਾਲ ਸ਼ੇਅਰ ਕਰਾਂ। ਜਾਣ ਤੋਂ ਪਹਿਲਾਂ ਇੱਕ ਹੋਰ ਤੁਸੀਂ ਆਪਣੇ ਬਿਹਾਫ 'ਤੇ ਟਿਪਸ ਦਿਓ, ਜਿੰਨਾ ਕਿ ਮੈਨੂੰ ਵੀ ਪਤਾ, ਕਿਉਂਕਿ ਮੀਡੀਆ ਭਾਈਚਾਰੇ ਦੇ ਹੋਣ ਦੇ ਨਾਤੇ ਕਈ ਵਾਰੀ ਸਾਨੂੰ ਬਹੁਤ ਸਾਰੀਆਂ ਗੱਲਾਂ ਦਾ, ਜਿਵੇਂ ਤੁਹਾਨੂੰ ਇੰਟਰਵਿਊ ਕਰਦੇ ਹੌਲੀ ਹੌਲੀ ਪਤਾ ਲੱਗ ਜਾਂਦਾ, ਪਰ ਕਈ ਵਾਰੀ ਕੀ ਕਰਦੇ ਸਾਡੇ ਜਿਹੜੇ ਕਲਾਇੰਟ ਆ, ਉਹਨਾਂ ਨੂੰ ਯਾਰ ਦੋਸਤੀਆਂ ਫੈਮਿਲੀਆਂ ਰਿਕਮੈਂਡ ਕਰਦੀਆਂ, ਫਾਈਲ ਉਹਨਾਂ ਦੀ ਗੌਰਵ ਕੋਡ ਵੀ ਆ ਜਾਣੀ ਆ, ਕਿਸੇ ABCD ਕੋਡ ਵੀ ਰੱਖੀ ਜਾਣੀ ਆ, ਜਦੋਂ ਇੱਕ ਇੱਕ ਪੇਪਰ ਤੁਸੀਂ ਤਿੰਨ ਤਿੰਨ ਜਗ੍ਹਾ ਦੋ ਦੋ ਜਗ੍ਹਾ ਦੇ ਦਿੰਦੇ, ਇਹ ਕਿੱਥੋਂ ਕੁ ਤੱਕ ਸਹੀ ਆ? ਦੇਖੋ ਜੀ, ਇਹ ਤਾਂ ਹੁਣ ਇਹਦੇ ਵਿੱਚ ਮੈਂ ਤੁਹਾਨੂੰ ਕੀ ਇਹਦਾ ਆਨਸਰ ਦੇ ਸਕਦਾ,
ਲੋਕ ਆਪ ਪੜ੍ਹੇ ਲਿਖੇ ਹੈਗੇ ਆ, ਲੋਕਾਂ ਨੂੰ ਆਪ ਨੂੰ ਪਤਾ ਕਿ ਜਿੰਨੀ ਜਗ੍ਹਾ ਵੰਡੋਗੇ ਤੇ ਓਨੀ ਜਗ੍ਹਾ ਖਰਾਬ ਕਰੋਗੇ। ਮੈਂ ਇੱਕੋ ਹੀ ਚੀਜ਼ ਕਹੂੰਗਾ ਕਿ ਜਦੋਂ ਵੀ ਤੁਸੀਂ ਕੋਈ ਡਿਸੀਜ਼ਨ ਲੈਣਾ ਹੈ ਸੋਚ ਸਮੇਂ ਕੇ ਲੋ, ਇੱਕ ਜਗ੍ਹਾ ਆਪਣੀ ਪ੍ਰੋਪਰਲੀ ਫਾਈਲ ਦਿਓ ਕਿ ਉਸ ਬੰਦੇ ਤੇ ਦੇਖ ਕੇ ਦਿਓ ਕਿ ਉਸ ਤੇ ਟਰੱਸਟਵਰਦੀ ਹੈ ਜਾਂ ਨਹੀਂ ਹੈ ਜਾਂ ਕੀ ਕਿਸ ਤਰ੍ਹਾਂ ਨਹੀਂ ਹੈ। ਸੋ ਇਹ ਮੇਰੀ ਸੁਜੈਸ਼ਨ ਹੈ। ਔਰ ਜੀ ਦਰਸ਼ਕੋ ਸਰੋਤੇ, ਤੁਹਾਨੂੰ ਇੱਕ ਵਾਰੀ ਫਿਰ ਕਹਿਣਾ ਚਾਹੁੰਦਾ, ਭਾਵੇਂ ਤੁਸੀਂ ਰੇਡੀਓ ਚਾਹੇ ਰੌਣਕ ਪੰਜਾਬ ਦੀ ਗੱਲ ਕਰਾਂ, ਉਡੀਕ ਦੀ ਗੱਲ ਕਰਾਂ, ਟੈਲੀਵਿਜ਼ਨ ਦੇ ਗੌਰਵ ਹੋਣਾ ਦਾ ਕਮਰਸ਼ੀਅਲ ਦੇਖਦੇ ਹੋ, ਕੰਮ ਤੁਸੀਂ ਕਿੱਥੋਂ ਮਰਜ਼ੀ ਕਰਾਓ, ਜਿਸ ਤਰ੍ਹਾਂ ਗੌਰਵ ਹੋਣਾ ਨੇ ਕਿਹਾ ਇਹਨਾਂ ਦਾ ਅੱਡਾ, ਇਹਨਾਂ ਦਾ ਆਪਣਾ ਆਫਿਸ ਆ, ਜਦੋਂ ਤੁਸੀਂ ਇੱਥੇ ਆ ਕੇ ਇਹਨਾਂ ਨੂੰ ਮਿਲੋਗੇ, ਮੰਨ ਲਓ ਕੋਈ ਵੀ ਸਰਵਿਸ ਇਹਨਾਂ ਕੋਲੋਂ ਲੈ ਲੈਂਦੇ ਹੋ, ਚਾਹੇ ਮੌਰਗੇਜ ਦੀ ਗੱਲ ਕਰੀਏ, ਚਾਹੇ ਤੁਸੀਂ ਲੋਨ ਲੈਂਦੇ ਹੋ, ਗੌਰਵ ਹੋਣੀ ਕਿਤੇ ਬਿਜ਼ੀ ਵੀ ਹੁੰਦੇ ਆ ਅਤੇ ਇਹਨਾਂ ਦਾ ਸਟਾਫ ਮੈਂਬਰ ਤੁਹਾਨੂੰ ਕੋਈ ਨਾ ਕੋਈ ਜਿਹੜਾ ਉਹ ਮਿਲਦਾ। ਗੌਰਵ ਜੀ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ, ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਫਿਰ ਦੁਬਾਰਾ ਗੱਲਬਾਤ ਕਰਾਂਗੇ ਆਪਣੇ ਵੱਲੋਂ, ਜਿਹੜਾ ਜੀ ਤੁਹਾਡੇ ਬਿਜ਼ਨਸ ਵਾਸਤੇ ਜਿਹੜਾ ਜੀ ਬੈਸਟ ਵਿਸ਼ੇਜ਼, ਔਰ ਕਿੱਥੇ ਪਹਿਲਾਂ ਤੁਸੀਂ ਤਰੱਕੀਆਂ ਕੀਤੀਆਂ ਇਸੇ ਹੀ ਤਰ੍ਹਾਂ ਤੁਸੀਂ ਜਿਹੜੀਆਂ ਤਰੱਕੀਆਂ ਕਰਦੇ ਰਹੋ ਜੀ। ਥੈਂਕ ਯੂ ਵੈਰੀ ਮੱਚ ਸੋਢੀ ਸਾਹਿਬ, ਬਾਕੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਅਗੇਨ, ਔਰ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਔਰ ਬਰਕਤ ਔਰ ਤਰੱਕੀ ਦੇਵੇ। ਸਤਿ ਸ਼੍ਰੀ ਅਕਾਲ।